अस्सलाम वालेकुम, वेलकम टू न्यू व्लॉग। माशाल्लाह जी, मौसम बहुत प्यारा है, ठंडी ठंडी हवा चल रही है ते चारों तरफ बादल छाए हुए ने। लेकिन मैं तो दुआ कर रही हूँ कि अल्लाह ताला रहम करे, करम करे, बारिश ना होए, क्योंकि इस मौसम की जड़ी बारिश ना बहुत नुकसानदायक है, क्योंकि फसल पक्की हुई है। फसल कड़ी जी, गंदम की फसल। तो गंदम पूरी इंसानियत वास्ते बहुत जरूरी होंगी है, क्योंकि गंदम तो बगैर भाई, गंदम जो तक आप रोटी नहीं खाना, रोटी वाली ताकत किसी चीज़ नहीं, जो तक आप रोटी नहीं खावांगे उ तक भाई कोई भुख भुख नहीं खत्म होती, ठीक है। तो गंदम पूरी इंसानियत वास्ते बहुत जरूरी है। इस वास्ते तुसी भी दुआ करो कि अल्लाह ताला रहम करे, करम करे, बारिश ना होए, बस हल्की हल्की हवा चलती रहे। आ तो सही है, क्योंकि ना फिर अगर हवा वगैरह ना चले तो फिर गर्मी बहुत ज़्यादा हो जाती है। मौसम अच्छा या रवे तो, लेकिन बारिश ना होवे, आ मेरी दिलों दुआ है, ठीक है। सारे किसानों ने बड़ी मेहनत की, उन्होंने हुण फसल जो पक गई है तो हुण तो फिर ऐ नुकसान, फिर भाई नहीं जा आप भी किसी चीज़ का नुकसान हो तो आपू भी तो दुख होंगे ना। तो बाकी जी, माशाला ईद गुजर गई है, बहुत ज़्यादा मज़ा आया ईद पर। असी भी नानो को गए, साढ़े घर भी मेहमान आए, फुप हो रहे आए, तो बहुत ज़्यादा इंजॉय किया। हूँ जो मोमेंट याद आते हैं दिल करता है कि सारा कुछ वापस आ जाए, लेकिन बहुत अच्छा, मतलब आही होंगे छोटी छोटी खुशी होंगी जो इंसान याद रह जाती है। तो आही चीज़ा होंगे ने जो इंसान याद करके बाद चो कला बेटा खुश हों। तो इस वास्ते जी सानू बहुत अच्छा लगा, लेकिन साडा अज का दिन जिहड़ा ना थोड़ा बोर बोर गुजरिया सी। मैनू समझ नहीं आ रही सी कि असी की करिए, वैसे भी बादल भी वेखो किन्ने ज़्यादा ने, ठीक है। तो मैं सोचा कि जिहड़े सानू ईद ते इन्ने ज़्यादा गिफ्ट्स मिले ने, वो तो मैं भैन भरावां नू विखाए नहीं गए, तो वो गिफ्ट्स तुहानू विखांदी हां मैं अज। तो सानू काफ़ी सारे गिफ्ट्स मिले, मैनू बड़ी खुशी हुई सी गिफ्ट्स। तो वैसे तो असी कहा सी कि भाई नहीं, गिफ्ट्स नहीं असे लैने जिथों भी सानू गिफ्ट्स मिले, तो लेकिन भाई जदों कोई गिफ्ट्स बड़ी गिफ्ट अपने वास्ते लवे बड़ी खुशी ਨਾਲ, ਤਾਂ ਫਿਰ ਅੱਗੋਂ ਆਪਾਂ ਇਨਕਾਰ ਕਰ ਦਈਏ ਤਾਂ ਉਹ ਫਿਰ ਭਾਈ ਗਲਤ ਗੱਲ ਹੁੰਦੀ ਹੈ। ਅਤੇ ਜਿਹੜੇ ਸਾਨੂੰ ਗਿਫਟਸ ਮਿਲੇ ਨੇ ਉਹ ਤੁਹਾਨੂੰ ਵਿਖਾਵਾਂਗੀ, ਭਾਈਆਂ ਨੂੰ ਮਿਲੇ, ਸਾਨੂੰ ਮਿਲੇ, ਮੰਮਾ ਪਾਪਾ ਨੂੰ ਗਿਫਟਸ ਮਿਲੇ, ਅਤੇ ਉਹ ਮੈਂ ਤੁਹਾਨੂੰ ਵਿਖਾਉਂਦੀ ਹਾਂ, ਠੀਕ ਹੈ। ਅਤੇ ਅਗਰ ਤੁਸੀਂ ਵੇਖਣਾ ਚਾਹੁੰਦੇ ਜੀ ਕਿ ਸਾਨੂੰ ਕੀ ਗਿਫਟਸ ਮਿਲੇ ਨੇ, ਤਾਂ ਤੁਸੀਂ ਵੀਡੀਓ ਨੂੰ ਆਖਿਰ ਤੱਕ ਲਾਜ਼ਮੀ ਵੇਖਣਾ, ਠੀਕ ਹੈ। ਅਤੇ ਜੀ, ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਨਾ। ਅਤੇ ਕਮੈਂਟ ਕਰਕੇ ਦੱਸੋ ਤੁਹਾਡੇ ਕੋਲ ਮੌਸਮ ਕੈਸਾ ਹੈ। ਤੁਹਾਡੇ ਕੋਲ ਤਾਂ ਵਾਹਵਾ ਅੱਛਾ ਜਿਹਾ ਮੌਸਮ ਬਣਿਆ, ਲੇਕਿਨ ਬਾਰਿਸ਼ ਨਾ ਆਵੇ, ਬਸ ਆਹ ਮੇਰੀ ਦੁਆ ਹੈ, ਠੀਕ ਹੈ। ਅਤੇ ਜੀ, ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਛੇਤੀ ਸਬਸਕ੍ਰਾਈਬ ਵੀ ਕਰ ਲਓ। ਅਤੇ ਬਾਕੀ ਜੇ ਹੁਣ ਆਪਾਂ ਅੰਦਰ ਜਾਂਦੇ ਹਾਂ, ਅਤੇ ਅੰਦਰ ਜਾ ਕੇ ਤੁਹਾਨੂੰ ਮੈਂ ਆਪਣੇ ਸਾਰੇ ਗਿਫਟਸ ਵਿਖਾਉਂਦੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਠੀਕ ਹੈ। ਅਤੇ ਹੁਣ ਮੈਂ ਤੁਹਾਨੂੰ ਗਿਫਟਸ ਵਿਖਾਉਂਦੀ, ਗਿਫਟਸ ਵੇਖ ਕੇ ਫਿਰ ਯਾਦ ਆਏਗੀ ਕਿ ਕੌਣ ਕੌਣ ਦੇ ਕੇ ਗਿਆ ਸੀ, ਕਿੰਨਾ ਮਜ਼ਾ ਆਏਗਾ। ਅਤੇ ਚਲੋ ਜੀ, ਹੁਣ ਫਿਰ ਗਿਫਟ ਤੁਹਾਨੂੰ ਵਿਖਾਉਂਦੀ ਹਾਂ, ਅਤੇ ਤੁਸੀਂ ਵੀ ਵੇਖੋ, ਤੁਹਾਨੂੰ ਵੀ ਬਹੁਤ ਮਜ਼ਾ ਆਏਗਾ। ਏ ਫਿਊ ਮੋਮੈਂਟਸ ਲੇਟਰ, ਚਲੋ ਜੀ, ਹੁਣ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਜੀ ਗਿਫਟਸ ਜਿਹੜੇ ਸਾਨੂੰ ਗਿਫਟਸ ਮਿਲੇ ਨੇ। ਅਤੇ ਇਹ ਵੇਖੋ ਜੀ, ਤਿੰਨੇ ਜਣੇ ਕਿੰਨੇ ਐਕਸਾਈਟਿਡ ਹੋ ਕੇ ਬੈਠੇ ਨੇ। ਪਾਪਾ ਜੀ, ਤੁਹਾਨੂੰ ਜ਼ਿਆਦਾ ਐਕਸਾਈਟਿਡ ਹੋਣਾ ਚਾਹੀਦਾ। ਕਿਵੇਂ? ਤੁਹਾਡੀਆਂ ਤਿੰਨ ਤਿੰਨ ਚੀਜ਼ਾਂ ਨੇ, ਪਾਪਾ ਨੂੰ ਸਗੋਂ ਜ਼ਿਆਦਾ ਗਿਫਟ ਮਿਲੇ ਨੇ ਸਾਡੇ। ਮੇਰੀਆਂ ਸਭ ਤੋਂ ਜ਼ਿਆਦਾ ਚੀਜ਼ਾਂ? ਹਾਂਜੀ, ਮੰਮਾ ਦੀ ਇੱਕ ਚੀਜ਼ ਹੈ ਸਾਡੀ। ਚਲੋ ਜੀ, ਮੈਂ ਇੱਕ ਨਾ ਸਭ ਤੋਂ ਪਹਿਲਾਂ ਗਿਫਟ ਓਪਨ ਕਰਨ ਤੋਂ ਪਹਿਲੇ ਨਾ ਇੱਕ ਮੈਂ ਗੁਜ਼ਾਰਿਸ਼ ਕਰਨੀ ਸੀ ਸਾਰੇ ਭੈਣ ਭਰਾਵਾਂ ਅੱਗੇ। ਇਹ ਦੋ ਨਾ ਬੇਟੀਆਂ ਨੇ ਮੇਰੀਆਂ, ਜਿਵੇਂ ਐਸ਼ਾ ਮੇਰੀ ਬੇਟੀ ਉਵੇਂ ਹੀ ਉਹ ਬੇਟੀਆਂ ਨੇ। ਉਹਨਾਂ ਦੇ ਚੈਨਲ ਦਾ ਨਾਮ ਹੈ ਜੀ ਕਸ਼ਫ ਕਾ ਜਹਾਂ ਜੀ। ਕੀ ਨਾਮ ਹੈ? ਕਸ਼ਫ ਕਾ ਜਹਾਂ, ਠੀਕ ਹੈ। ਅਤੇ ਜਿਸ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਪਸੰਦ ਕਰਦੇ ਜੇ, ਅਤੇ ਮੈਂ ਗੁਜ਼ਾਰਿਸ਼ ਕਰਨੀ ਸੀ ਉਹਨਾਂ ਨੂੰ, ਉਹਨਾਂ ਦਾ ਚੈਨਲ ਵੀ ਜਾ ਕੇ ਵਿਜ਼ਿਟ ਕਰਨਾ, ਅਤੇ ਉਹਨਾਂ ਦੀਆਂ ਵੀਡੀਓ ਵੀ ਜ਼ਿਆਦਾ ਤੋਂ ਜ਼ਿਆਦਾ ਪਸੰਦ ਕਰਨੀਆਂ ਨੇ, ਅਤੇ ਜ਼ਿਆਦਾ ਤੋਂ ਜ਼ਿਆਦਾ ਐਪਰੀਸ਼ੀਏਟ ਕਰਨਾ। ਉਹਨਾਂ ਦੇ ਚੈਨਲ ਦਾ ਲਿੰਕ ਜਿਹੜਾ ਨਾ ਮੈਂ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਾ ਦੇਵਾਂਗਾ, ਅਤੇ ਉਹਨਾਂ ਨੂੰ ਜਾ ਕੇ ਤੁਸੀਂ ਵਿਜ਼ਿਟ ਕਰਨਾ ਚੈਨਲ ਨੂੰ। ਅਗਰ ਤੁਹਾਨੂੰ ਉਹਨਾਂ ਦੀਆਂ ਵੀਡੀਓ ਅੱਛੀਆਂ ਲੱਗੀਆਂ ਤਾਂ ਉਹਨਾਂ ਨੂੰ ਲਾਜ਼ਮੀ ਸਪੋਰਟ ਕਰਨਾ, ਸਬਸਕ੍ਰਾਈਬ ਕਰਨਾ, ਇਨਸ਼ਾਅੱਲਾ ਅੱਛੀਆਂ ਲੱਗਣਗੀਆਂ, ਠੀਕ ਹੈ ਨਾ। ਅਤੇ
ਉਹ ਇਸੇ ਤਰ੍ਹਾਂ ਨੇ ਜਿਵੇਂ ਮੇਰੀ ਆਇਸ਼ਾ ਮੇਰੀ ਬੇਟੀ, ਉਹ ਵੀ ਮੇਰੀਆਂ ਬੇਟੀਆਂ। ਠੀਕ ਹੈ, ਚਲੋ ਐਸ਼ਾ ਅਭੀ ਦਿਖਾ ਦੋ। ਤੋ ਵੋ ਆਪੀਆਂ ਕੌਣ ਸੀ ਜੋ ਸੀ ਆਪੀਆਂ ਹਮਾਰੇ ਘਰ ਮਹਿਮਾਨ ਆਏ ਥੇ ਨਾ, ਸਪੈਸ਼ਲ ਗੈਸਟ ਆਏ ਸੀ ਕਮ ਟੂ ਫੋਰ ਵਿਜ਼ਿਟ ਈਦ ਕੇ ਪੇ, ਜੋ ਜਿਨ੍ਹਾਂ ਹਮਾਰੇ ਘਰ ਕਾ ਵਿਜ਼ਿਟ ਕੀਆ ਥਾ, ਆਏ ਥੇ ਹਮਾਰੇ ਘਰ ਹਮ ਮਿਲੇ ਥੇ, ਤੋ ਵੋ ਵਾਲੀ ਦੋਨੋਂ ਆਪੀਆਂ, ਉਨਕਾ ਵੀ ਯੂਟਿਊਬ ਪੇ ਚੈਨਲ ਹੈ। ਠੀਕ ਹੈ, ਤੋ ਯੇ ਵਾਲੇ ਦੋਨੋਂ ਗਿਫਟ ਵੋ ਆਪੀਆਂ ਦੇ ਕੇ ਆਈਆਂ, ਬਾਕੀ ਉਸਮੇ ਦੋ ਬੰਦੇ ਤੇ ਗਿਫਟ ਹੈ। ਠੀਕ ਹੈ, ਚਲੋ ਜੀ ਹੁਣ ਮੈਂ ਤੁਹਾਨੂੰ ਗਿਫਟਾਂ ਦਾ, ਅਸੀਂ ਤਾਂ ਉਹਨਾਂ ਨੂੰ ਮਨਾ ਕੀਤਾ ਸੀ, ਲੇਕਿਨ ਉਹ ਲੈ ਆਏ। ਉਹ ਸਾਡੇ ਰੈਲੇਟਿਵ ਹੀ ਨੇ, ਸਾਡੇ ਸਮਝੋ ਰਿਸ਼ਤੇਦਾਰ ਹੀ ਨੇ, ਤੇ ਉਹ ਈਦ ਤੇ ਆਏ ਸੀ ਮਿਲਣ। ਤੇ ਪਹਿਲੇ ਤਾਂ ਉਹਨਾਂ ਦਾ ਚੈਨਲ ਚੂਲਨ ਨਹੀਂ ਹੈ ਸੀ, ਉਹਨਾਂ ਨੇ ਵੀ ਥੋੜਾ ਮਹੀਨਾ ਕੋਈ ਉਦੋਂ ਦਾ ਬਣਾਇਆ। ਹਾਂਜੀ, ਚਲੋ ਜੀ ਸਟਾਰਟ ਕਰਨੇ ਆ ਹੁਣ ਆਪਾਂ। ਸਭ ਤੋਂ ਪਹਿਲੇ ਉੱਪਰ ਜਿਹੜੀ ਚੀਜ਼ ਹੈ ਨਾ, ਸਭ ਤੋਂ ਉੱਪਰ ਇਹ ਪਹਿਲੇ ਮੈਂ ਇੱਥੋਂ ਸ਼ੁਰੂ ਕਰਾਂਗੀ, ਕਿਉਂਕਿ ਇਹਦੇ ਵਿੱਚ ਸਾਡੀਆਂ ਵੀ ਚੀਜ਼ਾਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲੇ ਜੀ ਵਿੱਚ ਇਹ ਹੈ, ਦਿਖਾ ਦੀ ਇੱਧਰ ਵੇਖੋ ਜੀ, ਆਹ ਨੇ ਕੈਂਡੀ, ਸਾਰਿਆਂ ਦੀ ਨਜ਼ਰਾਂ ਵੇਖੋ। ਇਹ ਕਿਵੇਂ ਦੀ ਕੈਂਡੀ ਸੀ? ਕੈਂਡੀ ਜਿਹਦੇ ਵਿੱਚ ਨੇ ਤੇ ਆਹ ਹਾਰਟ ਬਣਿਆ ਹੋਇਆ। ਮੈਂ ਤਾਂ ਸੋਚਿਆ ਇਹਦੇ ਚੀਜ਼ ਦਾ ਕੈਂਡੀ ਖਤਮ ਹੋ ਗਈ, ਉਹਦਾ ਫਿਰ ਭਾਈ ਆਪਾਂ ਇਹਦੇ ਚ ਆਪਦੀ ਕੋਈ ਚੀਜ਼ ਡਾਲ ਲਵਾਂਗੇ। ਇਹ ਵੈਸੇ ਡੱਬੀ ਮੈਨੂੰ ਦੇ ਦੇਵੋ। ਕਿਉਂ, ਤੁਸੀਂ ਕੀ ਕਰਨੇ? ਤੁਸੀਂ ਟਾਫੀਆਂ ਸਾਨੂੰ ਦੇ ਦਿਓ, ਡੱਬੀ ਲੈ ਲਓ। ਟਾਫੀਆਂ ਸਾਨੂੰ ਦੇ ਦਿਓ ਤਾਂ ਡੱਬੀ ਤੁਸੀਂ ਲੈ ਲਓ। ਹਾਂਜੀ, ਵਾਓ, ਸੋਰੀ ਜ਼ਹਿਰ ਬੇਟਾ, ਤੁਸੀਂ ਟਾਫੀਆਂ ਨਾ ਖਾਓ, ਦੰਦ ਖਰਾਬ ਹੋ ਜਾਂਦੇ। ਦੰਦ ਖਰਾਬ ਹੋ ਜਾਂਦੇ ਮੁੰਡੇ ਟਾਫੀਆਂ ਨਹੀਂ ਖਾਂਦੇ ਹੁੰਦੇ ਨਾਲ। ਚਲੋ ਚਲੋ ਅਗਲਾ ਦਿਖਾਓ। ਚਲੋ ਜੀ, ਵਾਓ, ਅੱਗੇ ਵੀ ਕੈਂਡੀਜ਼ ਹੀ ਨੇ। ਠੀਕ ਹੈ, ਇੱਧਰ ਵੇਖੋ, ਅੱਗੇ ਵੀ ਕੈਂਡੀਜ਼ ਹੀ ਨੇ। ਵਾਹ ਬਈ ਵਾਹ, ਆਪੀਆਂ ਨੇ ਤਾਂ ਵਾਹ ਵਾਹ ਸਾਡੇ ਵਾਸਤੇ। ਆਪੀਆਂ ਮਾਤੀਆਂ ਨੇ ਤੁਹਾਡੇ ਵਾਸਤੇ, ਬੱਚਿਆਂ ਵਾਸਤੇ ਲਿਆਈਆਂ, ਕਿ ਬੱਚੇ ਸ਼ੌਕ ਨਾਲ ਟਾਫੀਆਂ ਖਾਂਦੇ ਨਾ, ਇਸ ਵਾਸਤੇ। ਆਪਣਾ ਤੈਨੂੰ ਅੱਛੀਆਂ ਲੱਗੀਆਂ ਟਾਫੀਆਂ? ਕਿੰਨੂੰ ਕਿੰਨੂੰ ਅੱਛੀਆਂ ਲੱਗੀਆਂ? ਮੈਨੂੰ ਵੀ ਲੱਗੀਆਂ, ਸਭ ਕੋ ਲੱਗੀ। ਜਿੰਨਾ ਜਿੰਨਾ ਦੇ ਹੱਥ ਖੜੇ ਹੋਏ ਉਹਨਾਂ ਨੇ ਦੇਣੀਆਂ, ਬਾਕੀ ਸਾਰੇ। ਚਲੋ ਜੀ, ਥੈਂਕ ਯੂ ਕਰ ਦੋ ਆਪੀਆਂ ਦਾ। ਆਪੀ ਆਪਕਾ ਬਹੁਤ ਬਹੁਤ ਥੈਂਕ ਯੂ। ਵਾਓ ਵਾਓ, ਨਾ ਉਹਦੇ ਆਪਣੀਆਂ ਜ਼ਰੀਆਂ ਚੀਜ਼ਾਂ। ਠੀਕ ਹੈ, ਤਾਂ ਲਓ ਜੀ, ਆ ਇੰਚ ਕੀ ਹੋ ਸਕਦਾ, ਉਹ ਤੇ ਜੈਨ ਹੁਸੈਨ ਦੀਆਂ ਚੀਜ਼ਾਂ ਆ ਗਈਆਂ ਜੀ। ਇੱਧਰ ਵੇਖੋ ਜੀ, ਆਹ ਹੈ ਨੇ ਜੈਨ ਹੁਸੈਨ ਦੀਆਂ ਵਾਚ। ਵਾਹ ਬਈ ਵਾਹ, ਆਪੀਆਂ ਨੇ ਦਿੰਦੇ ਹੋਏ ਕਿਹਾ ਸੀ ਕਿ ਆਹ ਭਾਈ ਮੰਮਾ ਦੀ ਵਾਚ ਹੈ। ਠੀਕ ਹੈ, ਤੇ ਅਸੀਂ ਭਾਈ ਇਹਦੇ ਤੇ ਬਹੁਤ ਪਿਆਰੀ ਲੱਗੀ ਮੈਨੂੰ ਘੜੀ। ਛੋਟਾ ਸੱਜੇ ਹੱਥ ਚ ਬੁੜੀਆਂ ਪਾਉਂਦੀਆਂ। ਹਾਂਜੀ, ਨਹੀਂ ਬੇਟਾ, ਇਹ ਤੇ ਛੋਟੇ ਬੱਚੇ ਵਾਲੇ ਨਹੀਂ, ਤੈਨੂੰ ਲਿਆ ਦੇਣਾ ਪਾਪਾ ਜੀ। ਠੀਕ ਹੈ ਪਾਪਾ, ਸਹੀ ਕਰ ਲਾ ਪਾਪਾ ਜੀ। ਹੁਣ ਆਪਾਂ ਲਾ ਦੇ ਮੰਮਾ ਦੀ, ਭਾਈ ਮੰਮਾ ਨੂੰ ਹੀ ਦੇਣੀ ਹੈ ਭਾਈ। ਨਹੀਂ ਆਪਾਂ ਆਪਾਂ ਭਾਈ ਜਿਹੜਾ ਗਿਫਟ ਮੰਮਾ ਨੂੰ ਮਿਲਿਆ ਉਹਦੇ ਤੇ ਆਪਾਂ ਹਾਕ ਨਹੀਂ ਜਮਾਣਾ। ਠੀਕ ਹੈ ਮੰਮਾ ਜੀ, ਉਤਾਰ ਦੋ ਫਿਰ। ਮੰਮਾ ਜੀ ਆਪ ਖੁਸ਼? ਚਲੋ ਅੱਗੇ ਮੈਂ ਐਵੇਂ ਕਰਨੀ ਹੁੰਦੀ, ਜਿਹੜੀ ਚੀਜ਼ ਮੈਨੂੰ ਮੰਮਾ ਦੀ ਪਸੰਦ ਆਇਆ ਮੈਂ ਲੈ ਲੈਣੀ ਹੁੰਦੀ ਆ। ਤੇ ਵਾਓ ਵਾਓ, ਆਪੇ ਛੇਤੀ ਮੈਂ ਇਹ ਸਿੱਧਾ ਕੱਢ ਦੇ। ਇਹ ਵੇਖੋ ਜੀ, ਨੇਲ ਪੋਲਿਸ਼ ਮੈਨੂੰ ਤੇ ਆਮਦਨ ਨੇਲ ਪੋਲਿਸ਼ ਦਾ ਬਹੁਤ ਸ਼ੌਕ। ਆਪੀ ਆ ਵਾਲੀ ਮੇਰੀ ਆ ਵਾਲੀ।
ਵਾਲੀ ਥੇ ਆਪਣਾ ਨੇ ਪਹਿਲੇ ਵੰਡ ਹੀ ਲਈਆਂ ਕੱਪੜਿਆਂ ਲੱਗ ਜਾਣਗੀਆਂ ਚਲੋ ਰੱਖ ਦੋ ਇੱਧਰ ਚੂੜੀਆਂ ਚੂੜੀਆਂ ਲਾਓ ਆਪਣਾ ਚੂੜੀਆਂ ਇਹ ਤਾਂ ਮੇਰੇ ਸਾਈਜ਼ ਮੇਰੀ ਹੈ ਮੇਰੀ ਹੈ ਮਰਜ਼ੀ ਕੱਪੜਾ ਕੇ ਸਾਥ ਪਹਿਨ ਲੋ ਲੋ ਜੀ ਆ ਹੈ ਰੇ ਆਮਨਾ ਦੀਆਂ ਚੂੜੀ ਗੱਲ ਤੇ ਹੋਈ ਨਾ ਹੋਦੀ ਤੁਹਾਨੂੰ ਕਰਨੀ ਨਹੀਂ ਆ ਰਹੀ ਮੇਰੀਆਂ ਚੂੜੀਆਂ ਵੇਖੋ ਕਿੰਨੀਆਂ ਪਿਆਰੀਆਂ ਨੇ ਇਹਦਾ ਬੰਦਾ ਭਾਵੇਂ ਲੈਦਾ ਲੈਦਾ ਸੈੱਟ ਵੀ ਬਣਾ ਸਕਦਾ ਐ ਵੇਖੋ ਗਈ ਅਗਰ ਇਸ ਕਲਰ ਦਾ ਸੂਟ ਤੇ ਆ ਇੱਕ ਹੈਂਡ ਚ ਪਹਿਨ ਲਵੇ ਅਗਰ ਇਸ ਕਲਰ ਦਾ ਸੂਟ ਹੈ ਤੇ ਇਸ ਹੈਂਡ ਚ ਪਹਿਨ ਲਵੇ ਠੀਕ ਹੈ ਇੱਕ ਆ ਲੈ ਲਵੇ ਤੇ ਅਗਰ ਇਸ ਕਲਰ ਦਾ ਸੂਟ ਹੈ ਤੇ ਵਾਹ ਮੈਨੂੰ ਬਹੁਤ ਅੱਛੀਆਂ ਲੱਗੀਆਂ ਚੂੜੀਆਂ ਜੀ ਹਾਂ ਨਾ ਤੇ ਅੱਛੀ ਤਾਂ ਚੂੜੀਆਂ ਬਹੁਤ ਪਿਆਰੀ ਲਓ ਜੀ ਮੈਨੂੰ ਚੂੜੀਆਂ ਬਹੁਤ ਅੱਛੀਆਂ ਲੱਗੀਆਂ ਆਪੀ ਆਪੀਆਂ ਦਾ ਅਸੀਂ ਦੁਬਾਰਾ ਤੋਂ ਥੈਂਕ ਯੂ ਕਰਾਂਗੇ ਆਪੀ ਜੀ ਬਹੁਤ ਬਹੁਤ ਥੈਂਕ ਯੂ ਆਪਨੇ ਹਮਾਰੇ ਲਈ ਇਤਨੀ ਚੀਜ਼ਾਂ ਲਈ ਵੈਸੇ ਜੀ ਸਾਨੂੰ ਬਹੁਤ ਅੱਛਾ ਲੱਗਾ ਬਹੁਤ ਅੱਛਾ ਸਾਨੂੰ ਫੀਲ ਹੋਇਆ ਮੇਰੀਆਂ ਚੂੜੀਆਂ ਪਾਪਾ ਜੀ ਵੇਖੋ ਮੈਂ ਨਾ ਜਦੋਂ ਅਸੀਂ ਈਦ ਦੀ ਸ਼ੋਪਿੰਗ ਕਰਨ ਗਏ ਸੀ ਮੈਂ ਮੰਮਾ ਦੀਆਂ ਮਿੰਨਤਾਂ ਕਰ ਕਰਕੇ ਰਹਿ ਗਈ ਮੰਮਾ ਜੀ ਮੈਨੂੰ ਐਵੇਂ ਦੀਆਂ ਚੂੜੀਆਂ ਲੈ ਦਿਉ ਪਰ ਐਵੇਂ ਦੀਆਂ ਮੇਰੇ ਕਿਸੇ ਵੀ ਸੂਟ ਨਾਲ ਮੈਚ ਨਹੀਂ ਹੋ ਰਹੀਆਂ ਸੀ ਇਸ ਵਾਸਤੇ ਤੇ ਪਰ ਅਲਮ ਕਹਿੰਦਾ ਨਾ ਬੰਦੇ ਨੂੰ ਜਿਸ ਚੀਜ਼ ਦੀ ਖਵਾਹਿਸ਼ ਹੋਵੇ ਮੈਂ ਦੇ ਦਿੰਦਾ ਹੁੰਦਾ ਉਹ ਮੇਰੇ ਕੋਲ ਮੰਗੋ ਵੇਖੋ ਚਲੋ ਖਵਾਹਿਸ਼ ਪੂਰੀ ਹੋ ਗਈ ਪੂਰੀ ਹੋ ਗਈ ਆਪੇ ਹੀ ਬੰਦ ਕਰ ਕਰਤੀ ਖਵਾਹਿਸ਼ ਹਾਂਜੀ ਲਓ ਜੀ ਤੇ ਲਓ ਜੀ ਇਹ ਵਾਲਾ 5 ਹੋ ਗਿਆ ਠੀਕ ਹੈ ਔਰ ਵਾਹ ਵਾਹ ਜੀ ਵਾਹ ਇਹ ਤਾਂ ਚੀਜ਼ ਬੜੀ ਸਪੈਸ਼ਲ ਹੈ ਸਭ ਤੋਂ ਪਹਿਲੇ ਚਲੋ ਪਾਪਾ ਜੀ ਆਪਾਂ ਦੇਖਦੇ ਲਓ ਜੀ ਪਾਪਾ ਜੀ ਪਾਪਾ ਜੀ ਇਹ ਤਾਂ ਤੁਹਾਡਾ ਸੂਟ ਹੈ ਵਾਹ ਵੀ ਵਾਹ ਗਿਫਟ ਨੀ ਲਿਆਨੇ ਅਸੀਂ ਗਿਫਟ ਨੀ ਲੈਣੇ ਤੇ ਪਰ ਫੇਰ ਵੀ ਉਹ ਲਿਆ ਉਹਨਾਂ ਦਾ ਬਹੁਤ ਬਹੁਤ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਬਹੁਤ ਅੱਛਾ ਲੱਗਾ ਮੈਨੂੰ ਸੂਟ ਲੇਕਿਨ ਮੈਂ ਇਹ ਸੂਟ ਤੁਸੀਂ ਮੇਰੇ ਵਾਸਤੇ ਲਿਆਂਦਾ ਮੈਂ ਕਬੂਲ ਕੀਤਾ ਲੇਕਿਨ ਮੈਂ ਇਹ ਸੂਟ ਆਪਣੇ ਬੇਟਿਆਂ ਨੂੰ ਦੇਣਾ ਚਾਹਨਾ ਯਾ ਇਹ ਲੋ ਜੀ ਵਾਟ ਇਸ ਦਿਸ ਬੇਟੇ ਜ਼ਿਆਦਾ ਚੀਜ਼ ਹੈ ਮੇਰੇ ਬੇਟੇ ਦੋਵੇਂ ਇੱਕੋ ਜਿੱਡੇ ਆ ਗਏ ਨੇ ਨਾ ਦੋਵਾਂ ਦਾ ਇੱਕ ਇੱਕ ਸੂਟ ਬਣ ਗਿਆ ਪਾਪਾ ਦੇ ਇੱਕ ਸੂਟ ਨਾਲ ਜੈਨਸਨ ਦਾ ਪੂਰਾ ਪੂਰਾ ਸੂਟ ਬਣ ਜਾਂਦਾ ਹੁੰਦਾ ਤੇ ਆ ਜੀ ਮੰਮਾ ਦਾ ਸੂਟ ਵਾਹ ਭਾਈ ਵਾਹ ਅੰਦਰ ਵੇਖੋ ਜੀ ਚਲੋ ਹੁਣ ਮੰਮਾ ਦਾ ਸੂਟ ਖੋਲ ਕੇ ਦਿਖਾਓ ਹੁਣ ਆਪਾਂ ਇਸ ਸੂਟ ਨੂੰ ਕਰ ਲਿਆ ਓਪਨ ਉਸ ਤੋਂ ਬਾਅਦ ਦੁਪੱਟਾ ਤੇ ਬੜਾ ਪਿਆਰਾ ਹੈ ਵਾਹ ਵੀ ਵਾਹ ਮੰਮਾ ਜੀ ਅਗਰ ਆਪਕੋ ਇਤਰਾਜ਼ ਨਾ ਹੋ ਤੋ ਯੇ ਸੂਟ ਮੈਂ ਲੈ ਲੂੰ ਮੰਮਾ ਦੀ ਜਿਹੜੀ ਚੀਜ਼ ਮੈਨੂੰ ਪਸੰਦ ਆਵੇ ਮੈਂ ਮੰਮਾ ਕੋ ਪੁੱਛ ਲੈਣੀ ਆ ਵਾਓ ਐ ਚੀਜ਼ ਮੈਨੂੰ ਬਹੁਤ ਪਸੰਦ ਹੈ ਹੱਡ ਪੱਟੇ ਤੇ ਹੁੰਚ ਵਾਹ ਬਈ ਵਾਹ ਸਿੱਧਾ ਨਾਈਸ ਬਈ ਨਾਈਸ ਮੰਮਾ ਜੀ ਮੋਜਾ ਲੱਗੀਆਂ ਤੁਹਾਡੀਆਂ ਤੇ ਨਾ ਨਾ ਨਹੀਂ ਹਾਂ
ਐਸ਼ਾ ਨੇ ਮਨ ਮਾਰ ਲਿਆ। ਐਸ਼ਾ ਵੈਸੇ ਤੈਨੂੰ ਪਿਆਰਾ ਲੱਗਾ ਸੀ। ਵੈਸੇ ਮੈਂ ਐਵੇਂ ਦਾ ਕਲਰ, ਮੈਂ ਐਵੇਂ ਤਾਂ ਮੇਰੇ ਕਲਰ ਦਾ ਕੋਈ ਸੂਟ ਨਹੀਂ ਹੈ। ਏਸੀ ਤੇ ਜਿਹੜੇ ਮੈਂ ਦੋ ਸੂਟ ਸਿਲਾਏ ਕਰਾਏ ਨੇ ਉਹਨੇ ਤਾਂ ਮੇਰਾ ਕੋਈ ਸੂਟ ਨਹੀਂ ਹੈ। ਆਏ ਮੇਰਾ ਕੋਈ ਸੂਟ ਨਹੀਂ ਹੈ, ਆਏ ਮੈਨੂੰ ਦੇ ਦੇ ਹੋਰ, ਨਹੀਂ ਤਾਂ ਮੈਂ ਮਰ ਜਾਣਾ। ਨਹੀਂ ਭਾਈ, ਆ ਮੰਮਾ ਨੂੰ ਗਿਫਟ ਮਿਲਿਆ ਇਸ ਵਾਸਤੇ ਭਾਈ ਮੈਂ ਨਹੀਂ ਲੈਣਾ, ਕਿਉਂਕਿ ਗਿਫਟ ਨਹੀਂ ਖੋਣਾ ਚਾਹੀਦਾ। ਠੀਕ ਹੈ, ਤੂੰ ਜੂਠਾ ਕਰ ਦਿੱਤਾ, ਮੈਂ ਨਹੀਂ ਹੁਣ ਲੈਣਾ। ਆ ਕਿਵੇਂ? ਕੁਛ ਨਹੀਂ, ਬਹੁਤ ਬਹੁਤ ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ। ਤੇ ਲੋ ਜੀ ਆ ਹੈ ਨੇ ਬਾਜ਼ੂ, ਠੀਕ ਹੈ, ਤੇ ਉਸ ਤੋਂ ਬਾਅਦ ਆ ਹੈ ਜੀ ਬੈਗ। ਨਾਈਸ, ਬਹੁਤ ਅੱਛਾ ਲੱਗਾ ਹੈ ਮੈਨੂੰ ਸੂਟ। ਲੇਕਿਨ ਭਾਈ ਮੈਂ ਬਰਾਊਨ ਕਲਰ ਜਿਹੜਾ ਨਾ, ਮੈਂ ਜਿਹੜਾ ਕੋਈ ਸੂਟ ਨਹੀਂ, ਮੈਂ ਬਰਾਊਨ ਕਲਰ ਦਾ ਲਿਆ ਇਸ ਵਾਸਤੇ ਭਾਈ ਮੈਂ ਬਰਾਊਨ ਕਲਰ ਦਾ ਸੂਟ ਨਹੀਂ ਪਾ ਲਈ। ਪਾਵਣ ਵਾਸਤੇ ਲਿਆਂਦੀਆਂ ਸੀ। ਚਲੋ ਜੀ, ਚਲੋ ਜੀ, ਇਹ ਆਪਕੀ ਮੰਮਾ ਕਾ ਸੂਟ। ਹਾਂਜੀ ਜੀ, ਓਏ ਧਿਆਨ ਨਾਲ ਜੀ। ਨੈਕਸਟ ਜੀ, ਇਹ ਤਾਂ ਪੂਰਾ ਛਾਪਾ ਹੀ ਪਾਪਾ ਦਾ ਹੈ ਨਾ, ਥੈਂਕ ਯੂ ਜੀ ਤੁਹਾਡਾ। ਤੇ ਅੱਲਾ ਤਾਲਾ ਤੁਹਾਨੂੰ ਲੰਬੀ ਜ਼ਿੰਦਗੀ ਦੇਵੇ, ਸਿਹਤ ਦੇਵੇ, ਤੰਦਰੁਸਤੀ ਦੇਵੇ। ਬਾਕੀ ਜੀ, ਇਹ ਆਪਕਾ ਸੂਟ ਹੈ, ਆਪਕੀ ਬਹਿਨ ਨੇ ਦਿਆ ਥਾ। ਯੇ ਵਾਲਾ ਸੂਟ ਦਿਆ ਥਾ ਜੀ ਆਇਸ਼ਾ ਕੀ ਫੁੱਫੋ ਨੇ। ਆ ਤੇ ਦੋਨੋਂ ਕਲਰ ਸੇਮ ਹੋ ਗਏ। ਹਾਂ ਪਾਪਾ, ਇਹ ਵਾਲਾ ਸਾਨੂੰ ਦੇ ਦੇ, ਇਹ ਜਿਹੜਾ ਇਹ ਤੁਸੀਂ ਰੱਖ ਲਓਗੇ। ਕਿੱਡੇ ਚਲਾਕ ਨੇ। ਆ ਤੇ ਦੋਨੋਂ ਸੇਮ ਕਲਰ ਨੇ। ਹਾਂ ਸੇਮ ਸੇਮ ਹੀ ਨੇ। ਆ ਜਿਹੜਾ ਕਾਟ ਹੁੰਦਾ ਹੈ ਸਾਨੂੰ ਦੇ ਤੁਸੀਂ। ਚਲੋ ਠੀਕ ਹੈ, ਮੈਂ ਨਾ ਵੈਸੇ ਮੈਂ ਕਾਟਨ ਕੂਟਨ ਦੇ ਤੇ ਕਾਟਨ ਲੌਨ ਕਾਟਨ ਦੇ ਕੱਪੜੇ ਨਹੀਂ ਪਾਉਂਦੇ। ਮੈਂ ਬਹੁਤ ਘੱਟ ਇਦਾਂ ਦੇ ਸੂਟ ਪਾਣਾ, ਉਹ ਵੀ ਲੌਨ ਕਾਟਨ ਦਾ ਤੇ ਮੇਰੀ ਮਾਂ ਨੂੰ ਪਤਾ ਸੀ, ਇਸੇ ਲਈ ਵਾਸ਼ਰ ਵੇਅਰ ਦਿੱਤਾ ਹੈ। ਇਹ ਲੋ ਜੀ, ਆ ਵੀ ਤੁਸੀਂ ਲੈ ਲਓ। ਇਹ ਹੈਗਾ ਜੀ ਵਾਸ਼ਰ ਵੇਅਰ ਦਾ ਸੂਟ, ਇਹ ਮੈਂ ਸਵਾਉਂ। ਮੈਨੂੰ ਵਾਸ਼ਰ ਵੇਅਰ ਦੇ ਕੱਪੜੇ ਅੱਛੇ ਲੱਗਦੇ। ਮੈਂ ਆਪਾਂ ਯਾਦ ਤਾਂ ਜਾਂਦੇ ਹਾਂ, ਸਾਡੇ ਵੀ ਦਿਨ ਦਿਨ ਸ਼ਾਮ ਹੋ ਗਿਆ। ਉਹਨਾਂ ਨੂੰ ਜਾਂਦੀਆਂ ਚੀਜ਼ਾਂ ਮਿਲ ਗਈਆਂ। ਤੇ ਤੁਸੀਂ ਬਟਾ ਬੰਦੇ ਵਾਲੇ ਕੱਪੜੇ ਸਵਾ ਸਕਦੀ ਹੋ? ਮੈਂ ਵੀ ਕੁੜਤਾ ਸਰਾ ਸ਼ਲਵਾਰ ਸਵਾ ਲਾਂਗਾ। ਚਲ ਜਾਨੀ ਆ ਬੈਕ ਪਾ ਲਾ। ਤੁਹਾਨੂੰ ਦੋਵਾਂ ਭੈਣਾਂ ਨੂੰ ਨਵੇਂ ਸੂਟ ਲੈ ਦੇਵਾਂਗੇ। ਚਲੋ ਫੇਰ ਠੀਕ ਹੈ ਫੇਰ। ਆਮ ਨਾ ਬੇਟਾ, ਇਸਕੋ ਬੰਦ ਕਰ ਦੋ, ਕੱਪੜੋਂ ਕੇ ਉੱਪਰ ਗਿਰ ਜਾਏਗੀ। ਆਮ ਨਾ ਨੂੰ ਜ਼ਿਆਦਾ ਸ਼ੌਕ ਹੈ ਹੁਣ। ਪਾਪਾ ਤੁਸੀਂ ਆਪਦਾ ਸੂਟ ਇਦਾਂ ਦੋਨਾਂ ਦੇ ਵਿੱਚ ਪਾ। ਜੀ ਗਾਇਜ਼, ਗਿਫਟ ਪਾਵਾਂ ਥੋੜੇ ਹੀ ਨੇ, ਪਰ ਹੈ ਬਹੁਤ ਅੱਛੇ, ਸਾਨੂੰ ਬਹੁਤ ਖੁਸ਼ੀ ਹੋਈ। ਠੀਕ ਹੈ, ਤੇ ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਤੁਹਾਨੂੰ ਸਾਡੇ ਗਿਫਟਸ ਕਿਵੇਂ ਲੱਗੇ। ਠੀਕ ਹੈ, ਇਹ ਦੇਖੋ ਜੀ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਗਿਫਟ ਦਿੱਤੇ ਨੇ, ਉਹਨਾਂ ਦਾ ਫੇਰ ਇੱਕ ਵਾਰੀ ਤਹਿ ਦਿਲ ਨਾਲ ਸ਼ੁਕਰੀਆ। ਠੀਕ ਹੈ, ਤੇ ਗਿਫਟ ਭਾਵੇਂ ਸਸਤਾ ਹੋਵੇ ਤੇ ਭਾਵੇਂ ਹੋਵੇ ਮਹਿੰਗਾ, ਗਿਫਟ ਦੀ ਕੀਮਤ ਕੋਈ ਨਹੀਂ ਹੁੰਦੀ। ਠੀਕ ਹੈ ਨਾ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਦੁਬਾਰਾ ਫਿਰ ਤੁਹਾਡੇ ਸਾਰੇ ਭੈਣ ਭਰਾਵਾਂ ਅੱਗੇ ਰਿਕੁਐਸਟ ਕਰਨਾ ਕਿ ਜਿਹੜੀ ਮੈਂ ਤੁਹਾਡਾ ਜੋ ਪਹਿਲੇ ਗੱਲ ਕੀਤੀ ਸੀ, ਉਹ ਜਿਹੜਾ ਚੈਨਲ ਹੈ ਕਸ਼ਫ ਕਾ ਜਹਾਂ, ਉਹਦਾ ਮੈਂ ਲਿੰਕ ਲਾ ਦੇਵਾਂਗਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਅਤੇ ਉਹਨਾਂ ਨੂੰ ਲਾਜ਼ਮੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨਾ। ਤਾਂ ਬਹੁਤ ਹੀ ਅੱਛੀਆਂ ਵੀਡੀਓ ਬਣਾਉਂਦੇ ਨੇ। ਠੀਕ ਹੈ ਨਾ, ਅਤੇ ਚੂੜੀਆਂ ਤਾਂ ਮੈਨੂੰ ਪੂਰੀਆਂ ਹੀ ਨਹੀਂ ਆਉਣ ਰਹੀਆਂ। ਪਾਪੀ
ਪਾਪਾ ਨੂੰ ਤੇ ਚਾਚੂ ਨੂੰ ਦੋਵਾਂ ਨੂੰ ਸੂਟ ਦਿੱਤੇ ਸੀ ਕਿਉਂਕਿ ਮੇਰੇ ਪਾਪਾ ਨਾ ਜਾਂਦੇ ਹੁੰਦੇ ਨੇ ਨਾਨੇ ਕੋਲ, ਲੇਕਿਨ ਫਿਰ ਪਾਪਾ ਦੀ ਡਿਊਟੀ ਉਸ ਤਰ੍ਹਾਂ ਦੀ ਹੈ, ਫਿਰ ਤਬੀਅਤ ਉਸ ਤਰ੍ਹਾਂ ਦੀ, ਫਿਰ ਪਾਪਾ ਕੋਲ ਨਹੀਂ ਇੰਨਾ ਜਾਇਆ ਜਾਂਦਾ ਤੇ ਪਾਪਾ ਵਾਵਾ ਦੇਰ ਬਾਅਦ ਗਿਆ ਸੀ ਪਾਪਾ ਦੇ ਚਾਚੂ ਨਾਨੋ ਕੋਲ, ਤੇ ਇਸ ਵਾਸਤੇ ਜੀ ਫਿਰ ਭਾਈ ਸੂਟ ਲੈ ਕੇ ਆਏ। ਅਸੀਂ ਹਰ ਸਾਲ ਜਾਈ ਜਾਈਦਾ ਤੇ ਸਾਨੂੰ ਕੁਛ ਮਿਲਿਆ ਮੁੰਡਾ, ਹਾਂ ਤੁਹਾਨੂੰ ਤਾਂ ਕੁਛ ਦਿੱਤਾ ਹੀ ਨਹੀਂ ਕਦੀ ਨਾਨੋ ਨੇ, ਸਾਡੀ ਨਾਨੋ ਪਤਾ ਕੀ ਕਰਦੀ, ਮੇਰੀ ਮੰਮਾ ਜਦੋਂ ਜਾਏਗੀ, ਉਹ ਇੱਡੀ ਵੱਡੀ ਅੰਮੀ ਦੇਤੀ ਨਾਨੋ ਨੇ ਥੋੜੀ, ਸਾਡੀ ਮੰਮਾ ਜਦੋਂ ਜਾਏਗੀ ਨਾ ਨਾਨੋ ਕੋਲ, ਜਿਹੜੀ ਚੀਜ਼ ਪਸੰਦ ਆਉਂਦੀ ਚੁੱਕ ਲੈਂਦੀ, ਸੋ ਮੇਰੀ ਨਾਨੋ ਇਹ ਜਿਹੜੀਆਂ ਟਾਫੀਆਂ ਨਾ, ਹਾਂਜੀ ਇਹ ਮੈਨੂੰ ਦੇ ਦਿਓ, ਤੁਹਾਡੇ ਦਾਦਾ ਖਰਾਬ ਹੋ ਗਿਆ। ਚਲੋ ਜੀ ਇਹਨਾਂ ਦਾ ਮੂੰਹ ਮਿੱਠਾ ਕਰਾ ਦਈਏ, ਤੇ ਉਹ ਕੇਕ ਨਹੀਂ ਖਾਣਾ, ਜਦੋਂ ਕਿਸੇ ਦੇ ਘਰ ਜਾਈਏ ਮਿਠਾਈ ਜਾਂ ਕੇਕ, ਉਹ ਇੱਕ ਚੀਜ਼ ਤੇ ਲਿਜਾਣੀ ਈਦੀ ਵੀ 2000 ਰੁਪੀਸ ਈਦੀ ਵੀ ਮਿਲੀ ਸੀ, ਉਹ ਭਾਈ ਹੁਣ ਮੰਮਾ ਦੇ ਲੋਕਰ ਚ ਸੀ, ਆਸ਼ਾ ਨੇ ਨਹੀਂ ਦਿਖਾਈ, ਫੁੱਫੋ ਨੇ ਵੀ ਈਦੀ ਦਿੱਤੀ ਸੀ, ਨਾਨੋ ਨੇ ਵੀ ਈਦੀ ਦਿੱਤੀ ਸੀ, ਕੇਕ ਬਹੁਤ ਪਿਆਰਾ ਹੈ, ਮਾਸ਼ਾਅੱਲਾ ਮਾਸ਼ਾਅੱਲਾ ਮਾਸ਼ਾਅੱਲਾ। ਚਲੋ ਭਾਈ ਇਹ ਸਾਡੇ ਘਰ ਚ ਅਸੀਂ ਚੈਰੀ ਚੂਰੀ ਕਦੀ ਖਾਧੀ ਨੀ ਗੀ ਨਾ, ਇੱਕ ਵਾਰ ਨਾ ਕੇਕ ਤੇ ਚੈਰੀਜ਼ ਲੱਗੀਆਂ ਹੋਈਆਂ ਸੀ, ਮੈਂ ਕਿਹਾ ਇਹ ਕੀ ਹੈ, ਹੁਸੈਨ ਨੇ ਉਤਾਰ ਕੇ ਮੈਨੂੰ ਖਵਾਈ, ਕਹਿੰਦਾ ਇਹ ਆ, ਫਿਰ ਮੈਨੂੰ ਪਤਾ ਲੱਗਾ ਚੈਰੀ ਇਹ। ਚਲੋ ਇਹ ਚੀਜ਼ਾਂ ਕਲੋਜ਼ ਕਲੋਜ਼, ਚਲੋ ਜੀ ਹੁਣ ਇਹ ਚੀਜ਼ਾਂ ਅਸੀਂ ਕਲੋਜ਼ ਕਲੋਜ਼ ਕਰ ਲਈਏ, ਉਸ ਤੋਂ ਬਾਅਦ ਫਿਰ ਅਸੀਂ ਕੇਕ ਸ਼ੇਕ ਖਾਵਾਂਗੇ ਤੇ ਨਾਲ ਤੁਹਾਨੂੰ ਵੀ ਵਿਖਾਵਾਂਗੇ ਵੀ ਹੁਣ ਅਸੀਂ ਕੇਕ ਖਾ ਰਹੇ, ਕੇਕ ਬਾਅਦ ਵੀ ਖਾ ਲਵਾਂਗੇ, ਹੈ ਟਾਫੀਆਂ ਵੀ ਨਾਲ ਹੀ ਖਾਣੀਆਂ, ਟਾਫੀਆਂ ਸੋਨੇ ਨਹੀਂ, ਟਾਫੀਆਂ ਸੰਭਾਲ ਕੇ ਰੱਖ ਲਏ, ਇੱਕ ਡੱਬਾ ਮੈਨੂੰ ਦੇ ਦਿਓ ਟਾਫੀਆਂ ਦਾ, ਜਿਹੜਾ ਮਰਜ਼ੀ ਦੇ ਦਿਓ, ਚਲੋ ਜੀ ਹੁਣ ਅਸੀਂ ਜੀ ਕੇਕ ਕੱਟਣ ਲੱਗੇ ਆ, ਤੇ ਹੁਣ ਵੇਖਣ ਦੇ ਆ ਕਿ ਪਹਿਲੇ ਤਾਂ ਇਹ ਵੈਸ ਹੋ ਰਹੀ ਕਿ ਕੇਕ ਕੱਟੇ ਕੌਣ ਦੇ, ਪਾਪਾ ਕਹਿੰਦੇ ਲਿਆਓ ਮੈਂ ਕੱਟ ਕੇ ਤੁਹਾਨੂੰ ਵੰਡ ਦੇਣਾ, ਕਿਉਂਕਿ ਸਾਡੇ ਕੇਕ ਵੰਡਣ 'ਤੇ ਬਹੁਤ ਲੜਾਈ ਹੁੰਦੀ, ਸਾਰੇ ਦਿਨ ਕਹਿੰਦੇ ਮੇਰਾ ਥੋੜ੍ਹਾ ਮੇਰਾ ਜ਼ਿਆਦਾ, ਮੇਰਾ ਥੋੜ੍ਹਾ ਮੇਰਾ ਜ਼ਿਆਦਾ, ਇੱਧਰ ਲਓ ਜੀ ਚਾਚੂ ਘਰ ਵੀ ਥੋੜਾ ਕੁ ਦੇ ਕੇ ਆਵਾਂਗੇ, ਉਧਰ ਵੀ ਦੇਣਾ ਹੀ, ਹਾਂ ਮੈਂ ਪਹਿਲਾਂ ਕੱਟ ਲਵਾਂ, ਅਸੀਂ ਭਾਈ ਚਾਚੂ ਹੋਰਾਂ ਘਰ ਕੋਈ ਚੀਜ਼ ਆਵੇ, ਸਾਡੇ ਘਰ ਕੋਈ ਚੀਜ਼ ਆਵੇ, ਅਸੀਂ ਵੰਡ ਕੇ ਖਾਈਦੀ, ਇਹਦੇ ਨਾਲ ਨਾ ਪਿਆਰ ਮੁਹੱਬਤ ਵੱਧਦਾ, ਤੁਸੀਂ ਵੀ ਐਵੇਂ ਕਰਿਆ ਕਰੋ, ਜਦੋਂ ਕੋਈ ਚੀਜ਼ ਆਵੇ, ਫਲ ਆਵੇ, ਕੇਕ ਆਈਏ ਆਇਆ ਜਾਵੇ, ਮਿਠਾਈ ਆਈਏ, ਅਤੇ ਇੱਦਾਂ ਨਾ ਵੰਡ ਕੇ ਖਾਣ ਨਾਲ ਪਿਆਰ ਮੁਹੱਬਤ ਬੰਦੇ 'ਚ ਜ਼ਿਆਦਾ ਹੁੰਦਾ ਵਾ, ਅਤੇ ਮੇਰੇ ਪਾਪਾ ਅਤੇ ਮੇਰੀ ਮੰਮਾ ਅਤੇ ਮੇਰੇ ਪਾਪਾ ਇਸੇ ਆਖਦੇ ਨੇ ਕਿ ਜਦੋਂ ਵੀ ਚੀਜ਼ ਵੰਡੀ ਜਾਏ ਤਾਂ ਉੱਧਰ ਲਾਜ਼ਮੀ ਭੇਜਿਆ ਜਾਵੇ ਹਿੱਸਾ, ਲਾਜ਼ਮੀ ਤੌਰ 'ਤੇ, ਇਹ ਉਹ ਉੱਧਰ ਵੀ ਕੋਈ ਚੀਜ਼ ਆਉਂਦੀ, ਫਲ ਵਗੈਰਾ ਆਉਂਦਾ ਮੇਰੀ ਖਾ ਲਾ ਸਭ ਤੋਂ ਪਹਿਲੇ, ਅਸੀਂ ਤਾਂ ਖਾਣ ਤੋਂ ਪਹਿਲੇ ਪਾਪਾ ਹਿਸਾਬ ਕਰ ਰਹੇ ਨੇ ਕਿ ਸਾਰਿਆਂ ਨੂੰ ਪੂਰਾ ਆ ਜਾਏਗਾ ਨਾ, ਪਾਪਾ ਅਸੀਂ ਥੋੜ੍ਹਾ ਲੈ ਲਵਾਂਗੇ,
7 ਤੇ 8 ਇਹ ਤਾਂ 8 ਹਿੱਸੇ ਬਣ ਗਏ ਹੋਏ 10 ਹਿੱਸੇ ਬਣਨੇ ਚਾਹੀਦੇ ਆ ਤਾਂ ਗਲਤ ਹੋ ਗਿਆ ਹੁਣ ਸਮਝ ਨਹੀਂ ਆਉਣੀ ਚਲੋ ਜਿੱਲੇ ਪਾ ਲਗਾ ਇਹ ਹਿੱਸਾ ਜ਼ਿਆਦਾ ਬਣਿਆ ਹਾਂ ਮੈਂ ਇਹਦੇ ਟੋਟੇ ਕਰ ਦੋ ਇਹਦੇ ਵੀ ਦੋ ਟੋਟੇ ਇਹਦੇ ਵੀ ਦੋ ਟੋਟੇ ਕਰ ਦੋ ਆ ਇਹ ਤਾਂ ਪਰਾ ਕਰ ਮੈਂ ਵੰਡ ਦੇਵਾਂਗਾ ਪੁੱਤਰ ਪਾਪਾ ਨੇ ਉਹਦੇ ਟੋਟੇ ਟੂਟੇ ਕਰਕੇ ਵੰਡ ਦੇਣਾ ਸਾਰਿਆਂ ਨੂੰ ਬਸ ਤੇ ਬਾਕੀ ਹੋਣ ਪਾਪਾ ਦੀ ਕਟਿੰਗ ਕਰਨ ਟੋਟੇ ਟੋਟੇ ਚਮਚੀਆਂ ਨਾਲ ਸਾਰਿਆਂ ਨੂੰ ਬਾ ਕੇ ਖਵਾ ਦਾਂਗੇ ਟੋਟੇ ਟੋਟੇ ਹੋ ਗਿਆ ਦਿਲ ਟੋਟੇ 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 ਹੋ ਗਿਆ ਕੇਕ ਟੋਟੇ ਟੋਟੇ ਹੋ ਗਿਆ ਲੋ ਜੀ ਆਪੀ ਕਸ਼ਮ ਵੇਖ ਲੋ ਅਸੀਂ ਤੁਹਾਡਾ ਦਿੱਤਾ ਹੈ ਕੇਕ ਖਾ ਰਹੇ ਆ ਤੇ ਆ ਵੇਖੋ ਜੀ ਆ ਹੁਣ ਵੇਖੋ ਤੂੰ ਮੂੰਹ ਚ ਪਾਣੀ ਲਿਆਓ ਬਿਸਮਿਲਲਾ ਜੀ ਬਿਸਮਿਲਲਾ ਧਿਆਨ ਨਾਲ ਇਹ ਬਾਲਾਂ ਨੇ ਰੋਲਾ ਨਹੀਂ ਪਾਇਆ ਵੀ ਮੇਰਾ ਥੋੜਾ ਤੇ ਮੇਰਾ ਜ਼ਿਆਦਾ ਇੱਥੇ ਲੜਾਈ ਮੈਂ ਵੀ ਵੇਖਾ ਸਾਰੇ ਦੀਆਂ ਨਜ਼ਰਾਂ ਚੈਰੀ ਤੇ ਨੇ ਉਹ ਵੇਖ ਲੋ ਕੈਸੇ ਬਾਲ ਨੇ ਅਜੀਬੋ ਗਰੀਬ ਬਾਲ ਨੇ ਬਈ ਚਲੋ ਜੀ ਹੁਣ ਨਾ ਕੇਕ ਡਿਵਾਈਡ ਹੋ ਰਿਹਾ ਤੇ ਠੀਕ ਹੈ ਤੇ ਹੁਣ ਸਾਰੇ ਜਣੇ ਕੇਕ ਖਾਣਗੇ ਖਾ ਖੂ ਕੇ ਸ਼ੁਕਰ ਅਲਹਮਦੁਲਿਲਾ ਕਰਨਗੇ ਤੇ ਆਪੀ ਕਸ਼ਵਰਾ ਦਾ ਮੈਂ ਇੱਕ ਵਾਰੀ ਫਿਰ ਬਹੁਤ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਾਂਗੀ ਠੀਕ ਹੈ ਤੇ ਜੀ ਹੁਣ ਭਾਈ ਮੈਂ ਵੀ ਕੇਕ ਸ਼ੇਕ ਖਾਵਾਂ ਕੇਕ ਖਾ ਕੇ ਪੇਟ ਪੂਜਾ ਕਰੀਏ ਅਤੇ ਫਿਰ ਅੱਗੇ ਵੇਖੀਏ ਕੀ ਕਰਦਾ ਅਤੇ ਬਾਕੀ ਚਲੋ ਜੀ ਠੀਕ ਹੈ ਫਿਰ ਅੱਜ ਵਾਸਤੇ ਇੰਨਾ ਹੀ ਕਾਫੀ ਹੈ ਅਤੇ ਤੁਸੀਂ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਇੱਕ ਅੱਛਾ ਜਿਹਾ ਪਿਆਰਾ ਜਿਹਾ ਕਮੈਂਟ ਕਰੋ ਅਤੇ ਜੀ ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਛੇਤੀ ਉਹ ਵੀ ਕਰ ਲਓ ਅਤੇ ਚਲੋ ਜੀ ਠੀਕ ਹੈ ਫਿਰ ਅੱਲਾ ਹਾਫਿਜ਼।